परम सत्कार योग मेरे बहुत ही अन्नदाता सिंगार सिंह जी पहुंचे माई भाई वीर भैन पुत्र सब नू फतेह बुलाने वाहेगुरु जी का खालसा वाहेगुरु जी की फतेह। अज तकरीबन 76 दिन हो चुके ने। वैसे तो जे आपां पंजाब दा विच लाईए तो 5 महीने तो उपर हो गया। उदों तो आपां किसान की गल चलती आ ते काले कानूनां की गल चलती आ। दस के गए ने मेरे सीनियर मैंबर साहबान भी कहिंदा मैनूं काले कानूनां दा कोई अखर नहीं लभिया। इहनूं हुण असीं अखर उह लभावांगे, इहनूं याद करावांगे भई काहे चाहे कोई देश होवे, अमरीका कनेडा हालैंड भारत होर जिन्ने भी सारे दुनिया के देश ने, कोई किसानी तो बिना नहीं बच सकता। जे अज किसान तहिया कर ले भी असीं आपदे आप जोगी करनी है तो सारा भारत नहीं सारी दुनिया भुखी मर जूगी। इस करके इन्हां नूं गल्लां नूं ध्यान विच रखना चाहिए। तुहानूं मैं पुरानी याद गल कराउण लगे, एक किसानी का पुत किसान करदा, किसान का पुत फौजी हुंदा जिहदी लपेट तुहानूं पता तिरंगे च लिपट के आउंदी आ। तीजी गल जिहड़े ट्रक ड्राइवर ने चाहे टैंपू ने कोई किराया चलदा ओहदी भी ऊ भूमिका किसानां दे पुत्तां दी आ। ओह भी जाट होणा चाहे जट होणी कोई गल आ, ओह उत्थे कम करदे ने। मैं कंडेरू की मिसाल दे के तुहानूं दस्सांगा। पुराने बजुर्गों नूं पता नहरू ने फौजियों नूं घा खोदण लाता सी भी फौज की लोड़ नहीं, फौज तो बिना सरजू साडा। पर तुहानूं याद करा दें जदों चीन ने हमला किया तो चीन मूहरे गोडे टेके ने जगह है भारत की इहनूं दित्ती आ चीन नूं। उदों तो याद आवे किसान का पुत फौजी आ और फौजी ठल पा सकते ने। जदों कदे बगाने देश नाल युद्ध लगता लड़ाई हुंदी आ उदों भी जड़दा पुत दा जड़दा पुत मूहरे हो के लड़दा। कल्ला जड़दा पुत नहीं, मेरियां भैणां बैठियां ने, मेरियां बीबियां बैठियां ने। याद होना पुराने बंदे नूं जदों पाकिस्तान जंग लड़ी सी फौज विचों भज के आ गई सी, अपने थोड़े योधियां ने बंब अपनी छाती नाल बन के उन्हां दे टैंक भन्ने सी जिहड़े अमरीका ने दित्ते सी। उदों उन्हां नूं भजना पिया। साडियां भैणां ने मावां ने बच्चियां ने रोटी पका पका के उत्थे भेजी सी। उदों ही ट्रक वाले पटेल नूं सारा समान उदों पहुंचाउंदे सी, इह भारत तों पहुंच नहीं सी सकिया। इस करके ये जिहड़ी लड़ी जुड़ी हुई है ना, ये सारी किसान दे सिर ते लड़ी हुई है। अज जो किसान चाहे वह कर सकदा। हुण आपां इक हो चुके हां, अपना आ मोर्चा संयुक्त मोर्चा बन चुके हां। हौली हौली हुण बहुत आपां इत्थे आ जा रहे हां। 26 तो झटका लग के अज फिर आपां टीसियां ते पहुंच गए हां। इस गल नूं तां मानदे हो ना ਵੀ ਜੜ ਦੇ ਪੁੱਤ ਤੋਂ ਬਿਨਾਂ ਜੜ ਦੀ ਜ਼ਮੀਨ ਤੋਂ ਬਿਨਾਂ ਨਹੀਂ ਸਰਦਾ? ਹੱਥ ਕੱਢ ਕੇ ਦੱਸੋ ਨਹੀਂ ਸਰਦਾ। ਇਹ ਇਹਨਾਂ ਦਾ ਕੰਮ ਆ, ਕਮਾਈ ਅਸੀਂ ਕਰਦੇ ਹਾਂ ਤੇ ਲੁੱਟਾ ਕੋਈ ਕਰਦਾ। ਇਸ ਕਰਕੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਇਹ ਸਰਕਾਰ ਝੂਠਿਆਂ ਦੀ ਆ, ਇਹ ਹਮੇਸ਼ਾ ਝੂਠ ਬੋਲਦੇ ਨੇ। ਇਲੈਕਸ਼ਨ ਲੜੀ ਝੂਠ ਬੋਲ ਕੇ ਜਿੱਤਿਆ, ਵਾਅਦੇ ਕੀਤੇ ਝੂਠੇ ਨਿਕਲੇ। ਹੁਣ ਇਹ ਕਾਲੇ ਬਿੱਲ ਬਣਾਏ ਜੱਟਾਂ ਦੇ ਕਰੰਟ ਬਿੱਲ, ਆਪਣੇ ਮੌਤ ਦੇ ਵਾਰੰਟ ਬਣਾਏ ਤੇ 2 ਆਰਡੀਨੈਂਸ ਜਾਰੀ ਕੀਤੇ। ਉਹ ਵੀ ਇਹ ਕਹਿੰਦੇ ਆ ਵੀ ਇਹ ਤਾਂ ਝੂਠੇ ਨੇ, ਸੀ ਕਾਹੇ ਜਦ ਅਸੀਂ ਮੰਗਦੇ ਹੀ ਨਹੀਂ ਸਾਨੂੰ ਇਹ ਕਿਉਂ ਦਿੰਦੇ ਆ? ਸਾਨੂੰ ਇਹਨਾਂ ਕਾਨੂੰਨਾਂ ਦੀ ਲੋੜ ਕੋਈ ਨਹੀਂ। ਅਸੀਂ ਤਾਂ ਕਾਲੇ ਕਾਨੂੰਨ ਵਾਪਸ ਕਰਾਵਾਂਗੇ ਤੇ ਆਰਡੀਨੈਂਸ ਵਾਪਸ ਕਰਾਵਾਂਗੇ ਤੇ ਐਮ
MSP ਵੀ ਮਨਜ਼ੂਰ ਕਰਾ ਕੇ ਜਾਵਾਂਗੇ ਇੱਥੋਂ ਸਾਡੀਆਂ ਗੱਲਾਂ ਨੇ ਜਿਹੜੇ ਮੇਰੇ ਵੀਰ 26 ਚ ਭੁਲੇਖੇ ਨਾਲ ਜੇਲ੍ਹਾਂ 'ਚ ਜਾ ਲਾਪਤਾ ਨੇ ਅਸੀਂ ਉਹਨਾਂ ਲਈ ਲੜਾਈ ਪੈਦ ਦੇ ਤੌਰ ਤੇ ਨਾ ਸਕੂਜ ਮੋਰਚੇ ਦੀ ਆਪਣੀ ਕਾਨੂੰਨੀ ਮੰਗਾਂ ਲਈ ਲੜ ਰਹੇ ਹਾਂ ਅਸੀਂ ਉਹਨਾਂ ਦਾ ਤਹੀਆ ਕੀਤਾ ਸਾਡੇ ਸੰਯੁਕਤ ਮੋਰਚੇ ਨੇ ਇੱਕ ਕਮੇਟੀ ਵਕੀਲਾਂ ਦੀ ਬਣਾਈ ਆ ਪੂਰੀ ਪੈਰਵਾਈ ਕਰਦੀ ਆ ਤਿੰਨਾਂ ਚੋਂ ਬੰਦਿਆਂ ਦੀ 5-7 ਦੀ ਜ਼ਮਾਨਤ ਵੀ ਹੋ ਚੁੱਕੀ ਆ ਬਾਕੀ ਵੀ ਸਾਰਿਆਂ ਦੀ ਕਰਾਵਾਂਗੇ ਔਰ ਸ਼ਰਤ ਰੱਖਾਂਗੇ ਵੀ ਇਹਨਾਂ ਤੋਂ ਤੇਰੇ ਹੱਕ ਕੀਤਾ ਜਾਵੇ ਆਪਣਾ ਅੰਦੋਲਨ ਸ਼ਾਂਤਮਈ ਆ ਸ਼ਾਂਤਮਈ ਰਹਿਣਾ ਸ਼ਾਂਤਮਈ ਹੈ ਸ਼ਾਂਤਮਈ ਰਹੇਗਾ ਔਰ ਸ਼ਾਂਤੀ ਨਾਲ ਹੀ ਆਪਾਂ ਜਿਹੜਾ ਵਿਡਿਆ ਅੰਦੋਲਨ ਆ ਪੂਰਾ ਸਮਾਪਤ ਕਰਕੇ ਜਾਵਾਂਗੇ ਪਰਮਾਤਮਾ ਦੀ ਦੇਣ ਹੁੰਦੀ ਆ ਕੋਈ ਕੁਛ ਨਹੀਂ ਕਰ ਸਕਦਾ ਇਹਦੀ ਕਿਸਮਤ ਲਿਖਿਆ ਸੀਗਾ ਪ੍ਰਧਾਨ ਮੰਤਰੀ ਬਣਨਾ ਉਹ ਪ੍ਰਧਾਨ ਮੰਤਰੀ ਦੇ ਕੰਮ ਕਰਨਾ ਇਹ ਫਰਸ਼ ਤੋਂ ਅਰਸ਼ ਤੇ ਪਹੁੰਚ ਗਿਆ ਨਾ ਹੁਣ ਅਰਸ਼ ਤੋਂ ਫਰਸ਼ ਤੇ ਵੀ ਆਪਾਂ ਲਾਉਣਾ ਆਪਾਂ ਲਾਵਾਂਗੇ ਆਪਾਂ ਇਹਨੂੰ ਦੱਸਾਂਗੇ ਵੀ ਕਿਵੇਂ ਤੂੰ ਕਰਦਾ ਧੋਖਾ ਦੇਣਾ ਸਾਰੇ ਭਾਰਤ ਨੂੰ ਅਸੀਂ ਧੋਖਾ ਕਦੇ ਬਰਦਾਸ਼ਤ ਨਹੀਂ ਕਰਾਂਗੇ ਤੇ ਜਿਹੜੇ ਕਾਲੇ ਕਾਨੂੰਨ ਆ ਇਹ ਵਾਪਸ ਕਰਾ ਕੇ ਜਾਵਾਂਗੇ ਇਹ ਗੱਲ ਕਈ ਵਾਰੀ ਆ ਵੀ ਚੁੱਕੀ ਆ ਵੀ ਪਿੰਡ 'ਚ ਕੋਈ ਰੌਲਾ ਪੈ ਗਿਆ ਰੌਲਾ ਪੈਣ ਤੋਂ ਬਾਅਦ ਉਹਨੂੰ ਜੁਰਮਾਨਾ ਲਾ ਦਿੱਤਾ ਵੀ ਜਾਂ 100 ਗੱਡੇ ਖਾ ਲਾ ਜਾਂ 100 ਛਿੱਤਰ ਖਾ ਲਾ ਉਹਨੇ ਕਿਹਾ ਜਿਹੜੇ ਛਿੱਤਰ ਕਾਹਨੂੰ ਖਾਣੇ ਆ ਗੱਡੇ ਹੀ ਖਾ ਲੈਂਦੇ ਆ ਜਦੋਂ 5-7 ਗੱਡੇ ਖਾ ਲਏ ਉਹ ਕਹਿੰਦੇ ਇਹਦੇ ਛਿੱਤਰ ਸੌਖੇ ਆ ਵੀ ਆਪਾਂ ਛਿੱਤਰ ਹੀ ਖਾ ਲੈਂਦੇ ਆ ਉਹ ਛਿੱਤਰ ਵੀ ਖਾ ਲਏ ਫਿਰ ਗੰਢਿਆ ਗੰਢੀ ਹੋ ਗਿਆ ਫਿਰ ਛਿੱਤਰਿਆ ਗੰਢੀ ਹੋ ਗਿਆ ਉਹਨੇ 100 ਗੰਢਾ ਵੀ ਖਾਧਾ ਤੇ 100 ਛਿੱਤਰ ਵੀ ਖਾਧਾ ਇਹ ਮੋਦੀ ਦਾ ਹਾਲ ਹੋਣਾ ਤੁਹਾਡੇ ਸਾਹਮਣੇ ਆ ਹੁਣ ਇਹਦੇ ਨਾਲ ਭਾਜਪਾ ਦਾ ਇਹ ਹਾਲ ਹੋ ਗਿਆ ਪੰਜਾਬ ਦੇ ਵਿੱਚ ਇਲੈਕਸ਼ਨਾਂ ਨੂੰ ਬੰਦੇ ਨਹੀਂ ਲੱਭਦੇ ਪੰਜਾਬ ਦੇ ਵਿੱਚ ਤੇ ਹਰਿਆਣਾ ਦੇ ਵਿੱਚ ਇਹਨਾਂ ਦੇ ਘਰਾਂ ਦਾ ਬਾਈਕਾਟ ਕੀਤਾ ਜਾ ਰਿਹਾ ਹੌਲੀ ਹੌਲੀ ਜਿਵੇਂ ਸਾਡਾ ਪ੍ਰੋਗਰਾਮ ਬਣਦਾ ਜਾਂਦਾ ਅੰਦੋਲਨ ਤੇਜ਼ ਹੁੰਦਾ ਜਾਊਗਾ ਇਹ ਸਾਰੇ ਭਾਰਤ ਵਿੱਚ ਹੋਊਗਾ ਇਸੇ ਤਰ੍ਹਾਂ ਹੀ ਆਪਾਂ ਸਾਰਿਆਂ ਨੇ ਇੱਕ ਮੁੱਠ ਰਹਿਣਾ ਜਿੰਨਾ ਚਿਰ ਆਪਣਾ ਸੰਯੁਕਤ ਮੋਰਚਾ ਜਿੱਤ ਕੇ ਨਹੀਂ ਜਾਂਦਾ ਉਹਨਾਂ ਚਿਰ ਇੱਥੇ ਰਹਿਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਸੋ ਨਿਹਾਲ ਬਹੁਤ ਬਹੁਤ